Hello, students. Today we'll read the poem named Telephone Conversation by Wal Soyinka. Actually, the Wal Soyinka is a Nigerian poet, and this poem, Telephone Conversation, is it is a conversation between a lady and the poet on telephone. The word conversation means to talk with somebody, gal baat karni. So let's see what this conversation about in this poem. The price seemed reasonable, location indifferent. In the first paragraph, the poet writes that the price seemed reasonable, location indifferent. The word indifferent means he was not concerned about the location. Whatever is the location, he was not actually interested to know the location. He just wanted a good house to live. So for that, price seemed reasonable. ਉਹਨੂੰ ਜੋ ਉਸ ਘਰ ਦੇ ਲਈ ਪ੍ਰਾਈਸ ਸੀ, ਜੋ ਉਹ ਜਿੰਨਾ ਉਸ ਘਰ ਦੇ ਲਈ ਪ੍ਰਾਈਸ ਦੇਣਾ ਚਾਹੁੰਦਾ ਸੀ, ਉਹਨੂੰ ਉਹ ਪ੍ਰਾਈਸ ਸੀ ਜੋ ਰੀਜ਼ਨੇਬਲ ਲੱਗ ਰਿਹਾ ਸੀ, ਬਿਲਕੁਲ ਉਹਦੇ ਮੁਤਾਬਿਕ ਲੱਗ ਰਿਹਾ ਸੀ। ਲੋਕੇਸ਼ਨ ਇਨਡਿਫਰੈਂਟ ਮਤਲਬ ਉਹ ਲੋਕੇਸ਼ਨ ਦੇ ਲਈ ਕਾਫੀ ਜ਼ਿਆਦਾ ਕੰਸਰਨਡ ਨਹੀਂ ਸੀ। ਹੀ ਵਾਜ਼ ਨਾਟ ਮੱਚ ਇੰਟਰਸਟਿਡ ਅਬਾਊਟ ਲੋਕੇਸ਼ਨ ਕਿ ਘਰ ਦੀ ਲੋਕੇਸ਼ਨ ਕਿਸ ਤਰ੍ਹਾਂ ਦੀ ਹੈ। ਸੋ everything was fine. The landlady swore she lived off premises. The landlady जो land owner सी उस घर दी, she swore करना मतलब उसने कसम खादी सी, she swear कि she lived off premises ਕਿ ਉਹ ਘਰ ਦੇ ਵਿੱਚ ਨਹੀਂ ਰਹਿੰਦੀ ਹੈ, ਉਹ ਉਸ ਘਰ ਤੋਂ ਬਾਹਰ ਕਿਤੇ ਹੋਰ ਰਹਿੰਦੀ ਹੈ। off premises means not on that location but on different location. So ਇਹਦਾ ਮਤਲਬ ਇਹ ਕਨਵਰਸੇਸ਼ਨ ਕਿਹਦੇ ਵਿੱਚ ਹੈ? ਇਟ ਇਜ਼ ਅ ਕਨਵਰਸੇਸ਼ਨ ਬਿਟਵੀਨ ਅ ਲੈਂਡ ਲੇਡੀ ਐਂਡ ਅ ਟੈਨੈਂਟ। ਵਾਟ ਇਜ਼ ਦ ਵਰਡ ਟੈਨੈਂਟ ਮੀਨਸ? ਟੈਨੈਂਟ ਮੀਨਸ ਕਿਰਾਏਦਾਰ। ਇੱਕ ਲੈਂਡ ਲੇਡੀ, ਇੱਕ ਲੈਂਡ ਓਨਰ ਅਤੇ ਇੱਕ ਕਿਰਾਏਦਾਰ ਦੇ ਵਿੱਚ ਇਹ ਕਨਵਰਸੇਸ਼ਨ ਹੈ। ਅਤੇ ਉਹ ਜਿਹੜਾ ਕਿਰਾਏਦਾਰ ਸੀ ਉਹਨੂੰ ਪ੍ਰਾਈਸ ਬਿਲਕੁਲ ਠੀਕ ਲੱਗ ਰਿਹਾ ਸੀ, ਲੋਕੇਸ਼ਨ ਦੇ ਲਈ ਉਹ ਇੰਟਰਸਟਿਡ ਨਹੀਂ ਸੀ। ਅਤੇ ਜਿਹੜੀ ਲੈਂਡ ਲੇਡੀ ਸੀ ਉਹਨੇ ਵੀ ਉਹਨੂੰ ਦੱਸ ਦਿੱਤਾ ਸੀ ਕਿ ਉਹ ਉਸ ਘਰ ਦੇ ਵਿੱਚ ਨਹੀਂ ਰਹਿੰਦੀ ਹੈ। ਨਥਿੰਗ ਰਿਮੇਨਡ, ਸੋ ਕੁਛ ਵੀ ਨਹੀਂ ਸੀ ਬਚਿਆ। ਹੁਣ ਉਹਨੂੰ ਘਰ ਠੀਕ ਲੱਗ ਰਿਹਾ ਸੀ, ਪ੍ਰਾਈਸ ਠੀਕ ਲੱਗਿਆ, ਤਾਂ ਉਹਨੂੰ ਲੱਗਾ ਕਿ ਹੁਣ ਘਰ ਉਹਨੂੰ ਰੈਂਟ 'ਤੇ ਮਿਲ ਜਾਏਗਾ, ਕਿਰਾਏ 'ਤੇ ਘਰ ਮਿਲ ਜਾਏਗਾ। ਨਥਿੰਗ ਰਿਮੇਨਡ, ਕੁਛ ਵੀ ਨਹੀਂ ਸੀ ਬਚਿਆ ਬਟ ਸੈਲਫ ਕਨਫੈਸ਼ਨ। ਲੇਕਿਨ ਇੱਕ ਚੀਜ਼ ਬਚੀ ਸੀ, ਪੋਇਟ ਕਹਿ ਰਹੇ ਆ ਇੱਕ ਚੀਜ਼ ਬਚੀ ਸੀ, ਐਂਡ ਦੈਟ ਵਾਜ਼ ਸੈਲਫ ਕਨਫੈਸ਼ਨ। ਮੈਂ ਆਪਣੇ ਬਾਰੇ ਕੁਛ ਚੀਜ਼ ਜੋ ਉਹ ਲੈਂਡ ਲੇਡੀ ਸੀ ਉਹਨੂੰ ਆਪਣੇ ਬਾਰੇ ਦੱਸਣਾ ਚਾਹੁੰਦਾ ਸੀ। ਦ ਵਰਡ ਸੈਲਫ ਕਨਫੈਸ਼ਨ ਮਤਲਬ ਆਪਣੇ ਆਪ ਬਾਰੇ ਸਾਰਾ ਕੁਛ ਦੱਸਣਾ। ਮੈਡਮ ਆਈ ਵੋਂਟ, ਆਈ ਹੇਟ ਵੇਸਟਡ ਜਰਨੀ, ਆਈ ਐਮ ਅਫਰੀਕਨ। ਉਹਨੇ ਲੈਂਡ ਲੇਡੀ ਨੂੰ ਕੀ ਕਿਹਾ? ਮੈਡਮ ਆਈ ਵੋਂਟ। ਉਹਨੇ ਮੈਡਮ ਉਸ ਲੈਂਡ ਲੇਡੀ ਨੂੰ ਇੱਕ ਵਾਰਨਿੰਗ ਦਿੱਤੀ, ਇਟਸ ਅ ਕਾਈਂਡ ਆਫ ਚੇਤਾਵਨੀ ਆਪਾਂ ਕਹਿ ਸਕਦੇ ਹਾਂ। ਆਈ ਹੇਟ ਵੇਸਟਡ ਜਰਨੀ, ਕਿ ਮੈਨੂੰ ਨਹੀਂ ਪਸੰਦ ਕਿ ਮੈਂ ਘਰ ਦੇਖਣ ਆਵਾਂ, ਤੁਹਾਨੂੰ ਮਿਲਾਂ, ਅਤੇ ਜਦੋਂ ਤੁਸੀਂ ਮੈਨੂੰ ਮਿਲੋ ਉਸ ਤੋਂ ਬਾਅਦ ਤੁਸੀਂ ਮੈਨੂੰ ਮਨਾ ਕਰ ਦਿਓ ਕਿ ਹੁਣ ਤੁਹਾਨੂੰ ਘਰ ਨਹੀਂ ਦਿੱਤਾ ਜਾ ਸਕਦਾ, ਬਿਕੋਜ਼ ਆਈ ਐਮ ਅਫਰੀਕਨ। What is the self-confession that the poet made to the landlady? ਕੀ ਸੈਲਫ ਕਨਫੈਸ਼ਨ ਸੀ? ਉਹਨੇ ਇਹ ਸੈਲਫ ਕਨਫੈਸ਼ਨ ਕੀਤੀ ਕਿ ਮੈਂ ਅਫਰੀਕਨ ਹਾਂ, ਆਈ ਐਮ ਨਾਟ ਅਮੈਰੀਕਨ। ਅਤੇ ਉਹਨੇ ਵਾਰਨਿੰਗ ਦਿੱਤੀ ਸੀ ਨਾਲ ਕਿ ਮੈਨੂੰ ਵੇਸਟ ਜਰਨੀ ਆਈ ਹੇਟ, ਮੈਨੂੰ ਪਸੰਦ ਨਹੀਂ ਹੈ ਕਿ ਮੈਂ ਜਾਵਾਂ, ਪੈਸੇ ਖਰਚਾਂ ਐਂਡ ਉੱਥੇ ਮੈਨੂੰ ਕੁਛ ਮਿਲੇ ਵੀ ਨਾ, ਔਰ ਮੈਂ ਵਾਪਸ ਫਿਰ ਉਸ ਜਗ੍ਹਾ 'ਤੇ ਆ ਜਾਵਾਂ ਜਸਟ ਬਿਕੋਜ਼ ਹੀ ਇਜ਼ ਅਫਰੀਕਨ। ਉਹਦੇ ਨਾਲ ਹੋ ਸਕਦਾ ਆ ਪਾਸ ਦੇ ਵਿੱਚ ਇਸ ਤਰ੍ਹਾਂ ਬਹੁਤ ਵਾਰ ਹੋਇਆ ਹੋਵੇ ਕਿ ਉਹ ਕਾਰ ਦੇਖਣ ਦੇ ਲਈ ਗਿਆ ਹੋਵੇ, ਲੇਕਿਨ ਜਦੋਂ ਉਹਨਾਂ ਨੂੰ ਉਹ ਕਾਰ ਦੇਖਣ ਗਿਆ ਹੋਵੇ, ਜਦੋਂ ਉਹਨੂੰ ਉੱਥੋਂ ਦੇ ਓਨਰਸ ਨੇ ਦੇਖਿਆ ਹੋਵੇ ਕਿ ਇਹ ਅਫਰੀਕਨ ਹੈ, ਉਹਨੂੰ ਮਨਾ ਕਰ ਦਿੱਤਾ ਹੋਵੇ ਕਿ ਤੁਹਾਨੂੰ ਕਾਰ ਨਹੀਂ ਮਿਲ ਸਕਦਾ ਕਿਉਂਕਿ ਤੁਸੀਂ ਅਫਰੀਕਨ ਆ। ਅਫਰੀਕਨ ਆਰ ਦਾ ਬਲੈਕ ਪੀਪਲ ਔਰ ਦਾ ਨੀਗਰੋਜ਼ ਜਾਂ ਬਲੈਕ ਪੀਪਲ ਨੂੰ ਅਸੀਂ ਅਫਰੀਕਨਸ ਵੀ ਕਹਿੰਦੇ ਹਾਂ। ਸੋ ਦੈਟਸ ਵਾਈ ਉਹਨੇ ਪਹਿਲੇ ਹੀ ਸੈਲਫ ਕਨਫੈਸ਼ਨ ਕੀਤੀ ਕਿ ਮੈਨੂੰ ਪਸੰਦ ਨਹੀਂ ਹੈ ਕਿ ਮੇਰੀ ਜਿਹੜੀ ਜਰਨੀ ਉਹ ਵੇਸਟ ਹੋਵੇ, ਆਈ ਐਮ ਅਫਰੀਕਨ। Silence. After hearing that the poet was African, there was a silence. Means ਇਹਦਾ ਕੀ ਮਤਲਬ ਹੋਏਗਾ ਫਿਰ? It means
ਕਿ ਉਹ ਜਿਹੜੀ ਲੈਂਡ ਲੇਡੀ ਸੀ ਉਹ ਸ਼ੌਕਡ ਹੋ ਗਈ ਇੱਕਦਮ ਇਹ ਸੁਣ ਕੇ ਕਿ ਉਹ ਅਫਰੀਕਨ ਹੈ। ਸ਼ੀ ਬਿਕੇਮ ਸਾਇਲੈਂਟ। ਸਾਇਲੈਂਸ ਟਰਾਂਸਮਿਸ਼ਨ ਆਫ ਪ੍ਰੈਸ਼ਰਾਈਜ਼ਡ ਗੁੱਡ ਬਰੀਡਿੰਗ। ਕਹਿੰਦੇ ਕਿ ਉਹ ਜਿਹੜੀ ਲੈਂਡ ਲੇਡੀ ਸੀ ਉਹ ਕਹਿੰਦਾ ਕਿ ਉਹਦੀ ਜਿਹੜੀ ਇੱਕ ਤਰ੍ਹਾਂ ਨਾਲ ਸਾਇਲੈਂਸ ਸੀ, ਉਹਦੀ ਚੁੱਪੀ ਸੀ, ਉਹ ਕੀ ਸ਼ੋ ਕਰਦੀ ਆ, ਉਹਦੀ ਇਹ ਚੁੱਪੀ ਇਹ ਸ਼ੋ ਕਰ ਰਹੀ ਸੀ ਸਾਇਲੈਂਸ ਟਰਾਂਸਮਿਸ਼ਨ ਸਾਇਲੈਂਸਡ ਟਰਾਂਸਮਿਸ਼ਨ ਆਫ ਪ੍ਰੈਸ਼ਰਾਈਜ਼ਡ ਗੁੱਡ ਬਰੀਡਿੰਗ। ਗੁੱਡ ਬਰੀਡਿੰਗ ਮਤਲਬ ਕੀ ਹੁੰਦਾ ਆ ਕਿ ਉਹਦਾ ਜਿਹੜਾ ਪਾਲਣ ਪੋਸ਼ਣ ਹੋਇਆ ਹੈ, ਜਿਹੜੀ ਉਹਦੀ ਬਰੀਡਿੰਗ ਹੋਈ ਹੈ ਬਹੁਤ ਅੱਛੀ ਹੋਈ ਹੈ, ਬਹੁਤ ਅੱਛੀ ਪਰਵਰਿਸ਼ ਦੀ ਉਹਦਾ ਮਤਲਬ ਲੇਡੀ ਸੀ। ਕਿਉਂਕਿ ਇੱਕਦਮ ਉਹਨੂੰ ਗਾਲਾਂ ਨਹੀਂ ਕੱਢਣੀਆਂ ਸ਼ੁਰੂ ਕੀਤੀਆਂ, ਇੱਕਦਮ ਉਹਨੇ ਫੋਨ ਨਹੀਂ ਸਲੈਮ ਕੀਤਾ, ਇੱਕਦਮ ਮਤਲਬ ਫੋਨ ਨਹੀਂ ਕੱਟ ਦਿੱਤਾ, ਅਤੇ ਉਹ ਚੁੱਪ ਕਰ ਗਈ। ਐਂਡ ਸਾਇਲੈਂਸ ਉਹਨੂੰ ਉਸ ਟਾਈਮ ਲੱਗਾ, ਜਦੋਂ ਉਹ ਚੁੱਪ ਕਰ ਗਈ ਤਾਂ ਉਹਨੂੰ ਲੱਗਾ ਕਿ ਸ਼ੀ ਹੈਜ਼ ਅ ਗੁੱਡ ਮੈਨਰਸ, ਸ਼ੀ ਹੈਡ ਅ ਪੋਲਾਈਟਨੈਸ। ਇਸ ਤੋਂ ਪਤਾ ਚੱਲਦਾ ਆ ਕਿ ਉਹਦੇ ਅੱਛੇ ਸੰਸਕਾਰ ਹੈ, ਅੱਛੇ ਮੈਨਰਸ ਆ। ਦੇਰ ਵਾਜ਼ ਅ ਸਾਇਲੈਂਸ ਟਰਾਂਸਮਿਸ਼ਨ ਮਤਲਬ ਕੀ ਹੁੰਦਾ, ਟਰਾਂਸਮਿਟ ਹੋਣਾ ਕੀ ਹੁੰਦਾ, ਇੱਕ ਚੀਜ਼ ਦੂਸਰੀ ਜਗ੍ਹਾ ਜਦੋਂ ਪਹੁੰਚਦੀ ਹੈ ਉਹ ਟਰਾਂਸਮਿਟ ਹੁੰਦੀ ਹੈ। ਸੋ ਕਹਿੰਦੇ ਕਿ ਸਾਇਲੈਂਸ ਦੇ ਨਾਲ ਉਹਦੇ ਜਿਹੜੇ ਅੱਛੇ ਮੈਨਰਸ ਸੀ, ਉਹਦੀ ਜਿਹੜੀ ਗੁੱਡ ਬਰੀਡਿੰਗ ਸੀ, ਕਿ ਉਹਦੀ ਪੋਲਾਈਟਨੈਸ, ਉਹਦੇ ਵੈਲ ਮੈਨਰਸ, ਉਹਦੇ ਗੁੱਡ ਮੈਨਰਸ ਮੇਰੇ ਵੱਲ ਟਰਾਂਸਮਿਟ ਹੋਏ। ਵੋਇਸ ਵੈਨ ਇਟ ਕੇਮ, ਲੇਕਿਨ ਉਹਨੂੰ ਹੁਣ ਤੱਕ ਲੱਗ ਰਿਹਾ ਸੀ ਕਿ ਸ਼ੀ ਵਾਜ਼ ਅ ਗੁੱਡ ਲੇਡੀ, ਲੇਕਿਨ ਵੋਇਸ ਵੈਨ ਇਟ ਕੇਮ, ਲਿਪਸਟਿਕ ਕੋਟਡ, long gold rolled, cigarette holder piped. This is a kind of imagery. ਇੱਥੇ ਪੋਇਟ ਨੇ ਇਮੇਜਰੀ ਯੂਜ਼ ਕੀਤੀ ਹੈ, ਇਮੇਜ ਯੂਜ਼ ਕੀਤੀ ਹੈ। ਇਮੇਜ ਕੀ ਯੂਜ਼ ਕੀਤੀ ਹੈ? ਲਿਪਸਟਿਕ ਕੋਟਡ, ਲੌਂਗ ਗੋਲਡ ਰੋਲਡ, ਸਿਗਰਟ ਹੋਲਡਰ ਪਾਈਪਡ। ਇਹ ਇਮੇਜਰੀ ਉਹਨੇ ਕਿਸ ਲਈ ਯੂਜ਼ ਕੀਤੀ ਆ? He has used this imagery for the landlady to explain us that she belongs to the high social status. ਜਦੋਂ ਕਹਿੰਦੇ ਉਹਦੀ ਆਵਾਜ਼ ਆਈ, ਉਹਨੇ ਇੱਦਾਂ ਦੇ ਕੁਐਸਚਨਸ ਪੁੱਛੇ ਸੀ ਪੋਇਟ ਨੂੰ ਕਿ ਜਿਹਦੇ ਤੋਂ ਪੋਇਟ ਨੂੰ ਸਮਝ ਆ ਗਈ ਕਿ ਸ਼ੀ ਇਜ਼ ਦਾ ਲੇਡੀ ਫਰੋਮ ਦਾ ਹਾਈ ਸੋਸ਼ਲ ਸਟੇਟਸ, ਜਿਹੜੇ ਕਿ ਆਪਣੇ ਬਿਲਕੁਲ ਆਪਣੇ ਲਿਪਸ ਨੂੰ ਕੋਟ ਕਰਕੇ ਰੱਖਦੇ ਆ ਵਿਦ ਦ ਲਿਪਸਟਿਕ। ਐਂਡ ਵੈਨ ਦੇ ਸਪੀਕ, ਉਹ ਇੰਨੇ ਕੇਅਰਫੁਲੀ ਬੋਲਦੇ ਆ ਸ਼ਬਦਾਂ ਨੂੰ ਕਿ ਉਹਨਾਂ ਦੀ ਲਿਪਸਟਿਕ ਬਿਲਕੁਲ ਵੀ ਖਰਾਬ ਨਹੀਂ ਹੋਣੀ ਚਾਹੀਦੀ। ਸੋ ਦੈਟਸ ਦਾ ਹਾਈ ਸੋਸ਼ਲ ਸਟੇਟਸ। ਇੱਕ ਤਾਂ ਇਸ ਚੀਜ਼ ਤੋਂ ਪਤਾ ਚੱਲਦਾ ਹੈ। ਦੂਸਰਾ, ਲੌਂਗ ਗੋਲਡ ਰੋਲਡ, ਸਿਗਰਟ ਹੋਲਡਰ ਪਾਈਪਡ। ਅਤੇ ਉਹ ਆਪਣੇ ਦਿਮਾਗ ਦੇ ਵਿੱਚ ਇਮੇਜਰੀ ਕ੍ਰੀਏਟ ਕਰ ਰਿਹਾ ਹੈ। ਇਹ ਜਿਹੜੀ ਇਮੇਜਿਸ ਹੈ, ਜਦੋਂ ਉਹ ਕੁਐਸਚਨਸ ਜੋ ਦੀ ਆਵਾਜ਼ ਆਈ ਸੀ ਲੈਂਡ ਲੇਡੀ ਦੀ, ਉਸ ਤੋਂ ਬਾਅਦ ਉਹਦੇ ਦਿਮਾਗ ਦੇ ਵਿੱਚ ਇਹ ਉਪਜੇ ਸੀ ਇਹ ਇਮੇਜਿਸ ਕਿ ਕਿਸ ਤਰ੍ਹਾਂ ਦੀ ਲੈਂਡ ਲੇਡੀ ਹੋਈ। ਕਿਉਂਕਿ ਫੋਨ 'ਤੇ ਗੱਲ ਕਰ ਰਹੇ ਸੀ, ਟੈਲੀਫੋਨ 'ਤੇ, ਫੇਸ 'ਤੇ ਇੱਕ ਦੂਸਰੇ ਦਾ ਨਹੀਂ ਦੇਖ ਪਾ ਰਹੇ ਸੀ, ਇਸ ਲਈ ਉਹਨੇ ਦਿਮਾਗ ਦੇ ਵਿੱਚ ਇਮੈਜਿਨ ਕੀਤਾ ਕਿ ਕਿਸ ਤਰ੍ਹਾਂ ਦੀ ਲੇਡੀ ਹੋਏਗੀ। ਤਾਂ ਉਹਦੇ ਦਿਮਾਗ ਦੇ ਵਿੱਚ ਕੀ ਇਮੈਜੀਨੇਸ਼ਨ ਆਈ ਸੀ, ਪੋਇਟ ਦੇ ਦਿਮਾਗ ਦੇ ਵਿੱਚ ਕੀ ਇਮੈਜੀਨੇਸ਼ਨ ਆਈ ਸੀ? Lipstick coated, कि she must have used a good lipstick on her lips. And second thing, long gold rolled, cigarette holder piped, कि ये lady long ਜਿਹੜੀ ਉਹਦੇ 'ਤੇ ਲੌਂਗ ਸਿਗਰਟ ਜਿਹੜੀ ਹੈ ਉਹ ਯੂਜ਼ ਕਰਦੀ ਹੋਏਗੀ, ਜਿਹਦੇ 'ਤੇ ਰੋਲ ਕਦੇ ਚੜਿਆ ਹੋਏਗਾ, ਗੋਲਡ ਕਲਰਡ ਰੋਲ ਹੋਏਗਾ। ਐਂਡ ਸ਼ੀ ਮਸਟ ਬੀ ਯੂਜ਼ਿੰਗ ਇਟ ਫॉर ਸਮੋਕਿੰਗ। ਇਟ ਵਾਜ਼ ਵੈਰੀ ਫੇਮਸ in the English ladies, ਇਹ ਬਹੁਤ ਫੇਮਸ ਸੀ ਇੰਗਲਿਸ਼ ਲੇਡੀਜ਼ ਦੇ ਵਿੱਚ ਵੀ ਟੂ ਸਮੋਕ। ਐਂਡ ਉਹਦੇ ਲਈ ਜਿਹੜੀਆਂ ਹਾਈ ਸੋਸ਼ਲ ਸਟੇਟਸ ਦੀਆਂ ਲੇਡੀਜ਼ ਸੀ, ਉਹ ਬਹੁਤ ਅੱਛੀਆਂ ਪਾਈਪ ਯੂਜ਼ ਕਰਦੀਆਂ ਹੁੰਦੀਆਂ ਸੀ ਫॉर ਦਾ ਸਿਗਰਟ, ਫॉर ਸਮੋਕਿੰਗ। ਅਤੇ ਉਹਦੇ ਦਿਮਾਗ ਦੇ ਵਿੱਚ, ਪੋਇਟ ਦੇ ਦਿਮਾਗ ਦੇ ਵਿੱਚ ਉਹੀ ਇਮੇਜ ਬਣ ਰਹੀ ਸੀ ਕਿ ਹੋ ਸਕਦਾ ਆ ਕਿ ਇਹ ਲੇਡੀ ਵੀ ਇਸੇ ਤਰ੍ਹਾਂ ਸਮੋਕਿੰਗ ਲਈ ਲੌਂਗ ਗੋਲਡ ਰੋਲਡ ਸਿਗਰਟ ਹੋਲਡਰ ਪਾਈਪ ਯੂਜ਼ ਕਰਦੀ ਹੋਏਗੀ। ਕੌਟ ਆਈ ਵਾਜ਼ ਫੋਲੀ, ਕਹਿੰਦੇ ਬਟ ਨਾਓ ਆਈ ਵਾਜ਼ ਵੈਰੀ ਸ਼ੇਮਫੁਲੀ, ਫੋਲੀ ਮੀਨਸ ਵੈਰੀ ਸ਼ੇਮਫੁਲੀ, ਹੁਣ ਕਹਿੰਦੇ ਮੈਂ ਫਸ ਚੁੱਕਾ ਸੀ। ਕੌਟ ਆਈ ਵਾਜ਼ ਫਾਉਲੀ, ਵੈਰੀ ਸ਼ੇਮਫੁਲੀ ਆਈ ਵਾਜ਼ ਕੌਟ ਇਨ ਦਿਸ ਸਿਚੁਏਸ਼ਨ, ਮੈਂ ਫਸ ਚੁੱਕਾ ਸੀ ਸਿਚੁਏਸ਼ਨ ਦੇ ਵਿੱਚ।
ਲੇਕਿਨ ਉਹ ਕੀ ਆਵਾਜ਼ ਆਈ ਸੀ ਜਿਹਦੇ ਨਾਲ ਉਹਨੇ ਇੱਦਾਂ ਦੀ ਇਮੇਜ ਕ੍ਰੀਏਟ ਕੀਤੀ ਦਿਮਾਗ ਦੇ ਵਿੱਚ ਉਸ ਲੈਂਡ ਲੇਡੀ ਨੂੰ ਲੈ ਕੇ, ਹਾਊ ਡਾਰਕ। ਇਹ ਜਿਹੜੇ ਬੱਚੇ ਕੁਐਸਚਨਸ ਹੈ ਜਿਹੜੀਆਂ, ਆਰ ਯੂ ਲਾਈਟ ਔਰ ਵੈਰੀ ਡਾਰਕ, ਦਿਸ ਇਜ਼ ਇਨ ਅ ਕੈਪੀਟਲ। ਜਿਹੜੀਆਂ ਵੀ ਲੇਡੀ ਨੇ ਕੁਐਸਚਨਸ ਪੁੱਛੇ ਉਹਨੂੰ ਕੈਪੀਟਲਸ ਦੇ ਵਿੱਚ ਪਾਇਆ ਹੋਇਆ ਆ, ਉਹ ਦੱਸਣ ਦੇ ਲਈ ਕਿ ਇਹ ਇਸ ਚੀਜ਼ ਨੂੰ ਇੰਪੋਰਟੈਂਸ ਸ਼ੋ ਕਰਨ ਲਈ ਕਿ ਲੇਡੀ ਨੇ ਕੁਐਸਚਨਸ ਦੇਖੋ ਕਿੱਦਾਂ ਦੇ ਪੁੱਛੇ ਜਿਹਦੇ ਨਾਲ ਉਹਨੂੰ ਇਸ ਤਰ੍ਹਾਂ ਦੀ ਇਮੇਜ ਕ੍ਰੀਏਟ ਕਰਨੀ ਪਈ ਪੋਇਟ ਨੂੰ। ਹਾਊ ਡਾਰਕ, ਜਦੋਂ ਉਹਨੇ ਦੱਸਿਆ ਨਾ ਆਈ ਐਮ ਅਫਰੀਕਨ, ਉਸ ਤੋਂ ਬਾਅਦ ਕੁਛ ਟਾਈਮ ਦੇ ਲਈ ਸਾਇਲੈਂਟ ਸੀ, ਫਿਰ ਉਹ ਆਵਾਜ਼ ਸੁਣਾਈ ਦਿੱਤੀ ਸੀ। ਆਵਾਜ਼ ਸੁਣਾਈ ਦਿੱਤੀ ਸੀ ਜਦੋਂ, ਤੇ ਕੁਐਸਚਨ ਕੀ ਆਇਆ ਸੀ ਸਾਹਮਣੇ, ਹਾਊ ਡਾਰਕ। ਜੇ ਤੁਸੀਂ ਅਫਰੀਕਨ ਆ, ਕਿੰਨਾ ਕੁ ਡਾਰਕ ਕੰਪਲੈਕਸ਼ਨ ਹੈ ਤੁਹਾਡਾ। ਆਈ ਹੈਡ ਨੋਟ ਮਿਸਹਰਡ, ਪਹਿਲਾਂ ਪੋਇਟ ਨੂੰ ਲੱਗਾ ਕਿ ਮੇਬੀ ਮੈਂ ਗਲਤ ਸੁਣ ਲਿਆ ਕੁਛ। ਕਿਸੇ ਨੂੰ ਇਹ ਪੁੱਛਣਾ ਹਾਊ ਡਾਰਕ, ਕਿ ਤੁਹਾਡਾ ਕਲਰ ਕੰਪਲੈਕਸ਼ਨ ਕਿੰਨਾ ਕੁ ਡਾਰਕ ਹੈ, ਇਟ ਇਜ਼ ਵੈਰੀ ਹਿਊਮੀਲੀਏਟਿੰਗ। ਅਮਰੀਕਾ ਦੇ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਸੀ, ਰੇਸ਼ੀਅਲ ਡਿਸਕ੍ਰਿਮੀਨੇਸ਼ਨ, ਰੰਗ ਦੇ ਉੱਤੇ, ਰੇਸ ਦੇ ਉੱਤੇ ਲੋਕਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਕੀਤਾ ਜਾਂਦਾ ਸੀ, ਭੇਦਭਾਵ ਕੀਤਾ ਜਾਂਦਾ ਸੀ। ਔਰ ਜੋ ਬ੍ਰਿਟਿਸ਼ ਔਰ ਇੰਗਲਿਸ਼ ਲੋਕ ਸੀ, ਜੋ ਵਾਈਟ ਲੋਕ ਸੀ, ਉਹ ਬਹੁਤ ਨਫ਼ਰਤ ਕਰਦੇ ਸੀ, ਬਹੁਤ ਡਿਸਕ੍ਰਿਮੀਨੇਸ਼ਨ ਕਰਦੇ ਸੀ ਵਿਦ ਦ ਅਫਰੀਕਨਸ। ਅਤੇ ਇਸੇ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਨੂੰ ਲੈ ਕੇ ਪੋਇਟ ਨੇ ਇਹ ਪੋਇਮ ਲਿਖੀ ਹੈ, ਟੂ ਸ਼ੋ ਕਿ ਜਿਹੜੇ ਹਾਈ ਸੋਸ਼ਲ ਸਟੇਟਸ ਦੇ ਲੋਕ ਹੈ ਉਹ ਕਿੰਨੀ ਜ਼ਿਆਦਾ ਡਿਸਕ੍ਰਿਮੀਨੇਸ਼ਨ ਕਰਦੇ ਆ। ਔਰ ਇਟ ਇਜ਼ ਵੈਰੀ ਇਨਸਲਟਿੰਗ ਟੂ ਆਸਕ ਸਮਬਡੀ ਹਾਊ ਡਾਰਕ ਆਰ ਯੂ ਡਾਰਕ, ਆਰ ਯੂ ਲਾਈਟ। ਇਹ ਕੁਐਸਚਨਸ ਕਿਸੇ ਵੀ ਇਨਸਾਨ ਦਾ ਜੋ ਕਲਰ ਹੈ ਉਹ ਉਹਦਾ ਕਰੈਕਟਰ ਰਿਵੀਲ ਨਹੀਂ ਕਰ ਸਕਦਾ। ਲੇਕਿਨ ਇਹ ਜਿਹੜੀ ਲੈਂਡ ਲੇਡੀ ਸੀ, ਇਹਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਪ੍ਰੀਜੁਡਾਈਸਿਸ ਸੀ, ਪਹਿਲਾਂ ਹੀ ਇੱਕ ਦਿਮਾਗ ਦੇ ਵਿੱਚ ਨੋਸ਼ਨ ਬਣਾਇਆ ਹੋਇਆ ਸੀ ਇਹਨਾਂ ਲੋਕਾਂ ਨੇ, ਵਾਈਟ ਪੀਪਲ ਨੇ, ਕਿ ਜੋ ਅਫਰੀਕਨ ਹੈ they are the black people, because they have a black color this means they are not a good people। ਇਸ ਤਰ੍ਹਾਂ ਦਾ ਨੋਸ਼ਨ ਸੀ ਇਹਨਾਂ ਲੋਕਾਂ ਦੇ ਦਿਮਾਗ ਦੇ ਵਿੱਚ। ਅਤੇ ਇਸੇ ਨੋਸ਼ਨਸ ਨੂੰ, ਇਸੇ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਨੂੰ ਪੋਇਟ ਨੇ ਸਾਡੇ ਸਾਹਮਣੇ ਲੈ ਕੇ ਆਉਂਦਾ ਹੈ ਥਰੂ ਅ ਟੈਲੀਫੋਨ ਕਨਵਰਸੇਸ਼ਨ ਪੋਇਮ, ਜਿਹਦੇ ਵਿੱਚ ਕਨਵਰਸੇਸ਼ਨ ਹੋ ਰਹੀ ਹੈ ਬਿਟਵੀਨ ਅ ਲੈਂਡ ਲੇਡੀ ਐਂਡ ਦ ਪੋਇਟ। ਔਰ ਕੁਐਸਚਨ ਕੀ ਪੁੱਛਿਆ, ਹਾਊ ਡਾਰਕ, ਐਂਡ ਪੋਇਟਸ ਥੋਟ ਕਿ ਮੇ ਬੀ ਆਈ ਹੈਡ, ਮੈਂ ਗਲਤ ਸੁਣ ਲਿਆ ਹੋਵੇ। ਲੇਕਿਨ ਉਹਨੇ ਨਾਲ ਹੀ ਫਿਰ ਲਿਖ ਦਿੱਤਾ ਆਈ ਹੈਡ ਨੋਟ ਮਿਸਹਰਡ, ਮੈਂ ਗਲਤ ਨਹੀਂ ਸੁਣਿਆ ਸੀ। ਕਿਉਂਕਿ ਅੱਗੇ ਜਾ ਕੇ ਉਸ ਲੇਡੀ ਨੇ ਕੀ ਕਹਿਤਾ, ਆਰ ਯੂ ਲਾਈਟ ਔਰ ਵੈਰੀ ਡਾਰਕ, ਕਿ ਤੁਹਾਡਾ, ਚਲੋ ਤੁਸੀਂ ਅਫਰੀਕਨ ਤਾਂ ਹੈ ਪਰ ਤੁਹਾਡਾ ਕਲਰ ਬਹੁਤ ਜ਼ਿਆਦਾ ਡਾਰਕ ਹੈ ਕਿ ਲਾਈਟ ਕਲਰ ਦੇ ਹੋ ਤੁਸੀਂ। ਬਟਨ ਬੀ, ਬਟਨ ਏ, ਕਹਿੰਦੇ ਉਸ ਲੈਂਡ ਪੋਇਟ ਇਸ ਤਰ੍ਹਾਂ ਬਟਨ ਏ ਬਟਨ ਬੀ ਦਾ ਕੀ ਮਤਲਬ ਹੈ, ਆਪਸ਼ਨ 1 ਆਪਸ਼ਨ 2। ਕਹਿੰਦੇ ਲੈਂਡ ਲੇਡੀ ਨੇ ਤਾਂ ਇੱਕ ਤਰ੍ਹਾਂ ਜਿਸ ਤਰ੍ਹਾਂ ਆਪਸ਼ਨ ਰੱਖ ਦਿੱਤੀਆਂ ਹੁੰਦੀਆਂ ਅੱਗੇ, ਮੈਨੂੰ 2 ਆਪਸ਼ਨਸ ਦੇ ਵਿੱਚੋਂ ਇੱਕ ਆਪਸ਼ਨ ਚੂਜ਼ ਕਰਨੀ ਪੈਣੀ ਹੁੰਦੀ ਹੈ ਜਿਸ ਤਰ੍ਹਾਂ ਆਪਣਾ ਕਲਰ ਦੱਸਣ ਦੇ ਲਈ। ਸੋ ਬਟਨ ਬੀ ਬਟਨ ਏ। ਉਸ ਟਾਈਮ ਪੋਇਟ ਫੀਲ ਸਟੈਂਚ ਆਫ ਰੈਂਸਿਡ ਬ੍ਰੈਥ ਆਫ ਪਬਲਿਕ ਹਾਈਡ ਐਂਡ ਸਪੀਕ, ਕਿ ਸਟੈਂਚ ਕੀ ਹੁੰਦੀ ਹੈ, ਬੈਡ ਸਮੈਲ, ਬਦਬੂ, ਆਫ ਰੈਂਸਿਡ ਬ੍ਰੈਥ, ਕਈ ਵਾਰ ਸਾਡੀ ਅੰਦਰੋਂ ਜਿਹੜੀ ਬ੍ਰੈਥ ਆਉਂਦੀ ਹੈ, ਮੂੰਹ ਦੇ ਵਿੱਚੋਂ ਸਾਂਸ ਲੈਂਦੇ ਹਾਂ ਅਸੀਂ, ਕਈ ਵਾਰ ਫੋਰ ਸਮ ਰੀਜ਼ਨ ਉਹ ਬ੍ਰੈਥ ਹੈ ਜਿਹੜੀ ਉਹਦੀ ਜਿਹੜੀ ਸਮੈਲ ਹੁੰਦੀ ਹੈ, ਇਟਸ ਅ ਬੈਡ ਸਮੈਲ। ਕਹਿੰਦੇ ਕਿ ਮੈਨੂੰ ਉਸ ਟਾਈਮ ਇਸ ਲੇਡੀ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ, ਹਾਊ ਡਾਰਕ, ਆਰ ਯੂ ਲਾਈਟ ਔਰ ਵੈਰੀ ਡਾਰਕ, ਇਸ ਤਰ੍ਹਾਂ ਦੀਆਂ ਕਹਿੰਦੇ ਮੈਨੂੰ ਉਹਦੀਆਂ ਗੱਲਾਂ ਸੁਣ ਕੇ ਉਹਦੇ ਮੂੰਹ ਦੇ ਵਿੱਚੋਂ ਇੱਕ ਤਰ੍ਹਾਂ ਦੀ ਬੈਡ ਸਮੈਲ ਜੋ ਹੈ, ਜੋ ਉਹਦੀਆਂ ਅੰਦਰ ਬੈਡ ਬਰੀਥ ਹੈ ਨਾ, ਉਹਦੀ ਕਹਿੰਦੇ ਉਹਦੀ ਬਾਹਰ ਗੰਦੀ ਸਮੈਲ ਮੈਨੂੰ ਆ ਰਹੀ ਸੀ। ਆਫ ਪਬਲਿਕ ਹਾਈਡ ਐਂਡ ਸਪੀਕ, ਕਿ ਇਹ ਜਿਹੜੇ ਲੋਕ ਹੈ ਨਾ, ਦ ਹਾਈ ਸੋਸ਼ਲ ਸਟੇਟਸ ਪੀਪਲ, ਇਹ ਲੋਕ ਜਿਹੜੇ ਆ ਇਹ ਬਹੁਤ ਹੀ ਹਿਪੋਕਰਾਈਟ ਹੁੰਦੇ ਆ। ਮਤਲਬ ਕਿ ਇਹ ਲੋਕਾਂ ਦੇ ਸਾਹਮਣੇ ਦਿਖਾਵਾ ਕਰਦੇ ਆ, ਵੀ ਆਰ ਗੁੱਡ ਪੀਪਲ, ਵੀ ਆਰ ਨਾਈਸ ਪੀਪਲ, ਵੀ ਆਰ ਗੁੱਡ ਟੂ ਐਵਰੀਵਨ। ਲੇਕਿਨ ਜਦੋਂ ਉਹਨਾਂ ਦੇ ਸਾਹਮਣੇ ਕੋਈ ਨਹੀਂ ਹੈ, ਪਿੱਠ ਪਿੱਛੇ ਛੁਪ ਕੇ ਇਹ ਵੀ ਪ੍ਰੀਜੁਡਾਈਸਿਸ ਆ ਇਹਨਾਂ ਦੇ ਦਿਮਾਗ ਦੇ ਵਿੱਚ ਵੀ, ਇਹ ਵੀ ਲੋਕ ਦੂਜਿਆਂ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਆ। ਲੋਕ
ਅੱਗਿਓਂ ਕਹਿੰਦੇ ਆ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਦੀ ਕੀ ਕਾਸਟ ਹੈ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਦਾ ਕੀ ਕਲਰ ਹੈ, ਲੇਕਿਨ ਬਾਅਦ ਦੇ ਵਿੱਚ ਪਬਲਿਕਲੀ ਇਹ ਦਿਖਾਵਾ ਕਰਦੇ ਆ ਕਿ ਵੀ ਆਰ ਵੈਰੀ ਗੁੱਡ ਪੀਪਲ, ਅਸੀਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਦੇ, ਲੇਕਿਨ ਛੁਪ ਕੇ ਅੰਦਰੋਂ ਉਹਨਾਂ ਦੇ ਅੰਦਰ ਜਿਹੜੀ ਹੈ ਅੰਦਰ ਉਹਨਾਂ ਦੇ ਬਹੁਤ ਜ਼ਿਆਦਾ ਨਫ਼ਰਤ ਭਰੀ ਹੁੰਦੀ ਹੈ ਵਿਦ ਦ ਪੀਪਲ ਆਫ ਅਦਰ ਕਾਸਟ ਔਰ ਅਦਰ ਕਲਰ ਔਰ ਅਦਰ ਕ੍ਰੀਡ। ਐਂਡ ਉਸੇ ਚੀਜ਼ ਨੂੰ ਉਹ ਕਹਿ ਰਿਹਾ ਕਿ ਉਹੀ ਜਿਹੜੀ ਅੰਦਰ ਉਹਨਾਂ ਦੀ ਨਫ਼ਰਤ ਹੈ, ਬਾਹਰੋਂ ਦੇਖਣ ਨੂੰ ਉਹ ਬਹੁਤ ਵਧੀਆ ਲੋਕ ਹੈ, ਲੇਕਿਨ ਜੋ ਅੰਦਰੋਂ ਨਫ਼ਰਤ ਨਾਲ ਭਰੇ ਹੋਏ ਆ, ਉਹਨਾਂ ਦੀ ਜਿਹੜੀ ਸਾਂਸ ਹੈ ਉਹ ਵੀ ਸਾਹ ਹੈ ਜਿਹੜੇ ਉਹਨਾਂ ਦੇ, ਉਹ ਵੀ ਇਟ ਇਜ਼ ਫੁੱਲ ਆਫ ਬੈਡ ਸਮੈਲ, ਅਤੇ ਉਹ ਬੈਡ ਸਮੈਲ ਹੀ ਬਾਹਰ ਹੁਣ ਆ ਰਹੀ ਹੈ। ਨੈਕਸਟ ਬਹੁਤ ਅੱਛਾ ਨੈਕਸਟ ਇਮੇਜਿਸ ਯੂਜ਼ ਕੀਤੀਆਂ ਪੋਇਟ ਨੇ। ਰੈੱਡ ਬੂਥ, ਰੈੱਡ ਪਿਲਰ ਬਾਕਸ, ਰੈੱਡ ਡਬਲ ਟਾਇਰਡ ਓਮਨੀਬਸ, ਸਕਵੈਲਚਿੰਗ ਟਾਰ। ਫਿਰ ਪੋਇਟ ਨੇ ਦੇਖਿਆ ਕਿ ਉਹਦੇ ਆਸ-ਪਾਸ ਦੇਅਰ ਇਜ਼ ਰੈੱਡ ਐਵਰੀਵੇਅਰ। ਜਿਹੜਾ ਟੈਲੀਫੋਨ ਪੋਇਟ ਕਰ ਰਿਹਾ ਸੀ ਉਹਨੂੰ, ਯੂ ਮਸਟ ਹੈਵ ਸੀਨ ਇਨ ਦ ਫਿਲਮਸ ਕਿ ਇੱਕ ਰੈੱਡ ਕਲਰ ਦਾ ਬੂਥ ਬਣਿਆ ਹੁੰਦਾ ਆ, ਜਿਹਦੇ ਵਿੱਚ ਜਾ ਕੇ ਇੱਕ ਟੈਲੀਫੋਨ ਹੁੰਦਾ ਆ, ਉਹਦੇ ਵਿੱਚ ਕੋਇਨ ਪਾ ਦਿੰਦੇ ਆ ਅਤੇ ਫਿਰ ਉਸ ਤੋਂ ਬਾਅਦ ਤੁਸੀਂ ਕਾਲ ਕਰ ਸਕਦੇ ਆ। ਔਰ ਪੋਇਟ ਹੈ ਜੋ ਇਸੇ ਤਰ੍ਹਾਂ ਇੱਕ ਬੂਥ ਦੇ ਵਿੱਚ ਜਾ ਕੇ ਕਾਲ ਕਰ ਰਿਹਾ ਸੀ, ਅਤੇ ਉਹਨੂੰ ਇਹ ਰਿਅਲਾਈਜ਼ ਕੀਤਾ ਉਹਨੇ ਆਸ-ਪਾਸ ਦੇਅਰ ਇਜ਼ ਅ ਰੈੱਡ ਬੂਥ, ਮਤਲਬ ਕਿ ਜਿਸ ਬੂਥ ਦੇ ਅੰਦਰ ਜਾ ਕੇ ਉਹ ਕਾਲ ਕਰ ਰਿਹਾ ਸੀ ਇਟ ਵਾਜ਼ ਆਫ ਅ ਰੈੱਡ ਕਲਰ। ਰੈੱਡ ਪਿਲਰ ਬਾਕਸ, ਜਿਹੜਾ ਉਹ ਟੈਲੀਫੋਨ ਕਾਈਂਡ ਆਫ ਬਾਕਸ ਸੀਗਾ ਇੱਕ ਤਰ੍ਹਾਂ ਨਾਲ, ਉੱਥੇ ਉਹ ਵੀ ਰੈੱਡ ਕਲਰ ਸੀ। ਰੈੱਡ ਡਬਲ ਟਾਇਰਡ ਓਮਨੀਬਸ ਸਕਵੈਲਚਿੰਗ ਟਾਰ, ਔਰ ਬਾਹਰ ਉਹਨੇ ਕੀ ਦੇਖਿਆ ਕਿ ਬੂਥ ਦੇ ਬਾਹਰ ਉਹਨੇ ਦੇਖਿਆ ਕਿ ਰੈੱਡ ਕਲਰ ਦੀ ਡਬਲ ਟਾਇਰਡ ਮਤਲਬ ਡਬਲ ਸੀਟਰ, ਜਿਹਦੇ ਉੱਪਰ ਵੀ ਬੈਠ ਸਕਦੇ ਆ ਔਰ ਨੀਚੇ ਵੀ ਬੱਸ ਦੇ ਵਿੱਚ ਸਿਟਿੰਗ ਅਰੇਂਜਮੈਂਟ ਹੈ, ਉਸ ਬੱਸ ਦਾ ਕਲਰ ਵੀ ਰੈੱਡ ਸੀ। ਐਂਡ ਇਸ ਸਕਵੈਲਚਿੰਗ ਟਾਰ ਮਤਲਬ ਜਦੋਂ ਬੱਸ ਬ੍ਰੇਕ ਲਗਾਉਂਦੀ ਹੈ ਨਾ, ਇੱਕ ਤਰ੍ਹਾਂ ਨਾਲ ਤਿੱਖੀ ਜਿਹੀ ਆਵਾਜ਼ ਆਉਂਦੀ ਆ। ਟਾਰ ਕਿਹਨੂੰ ਕਹਿੰਦੇ ਆ, ਜਿਹੜਾ ਕਿ ਲੁੱਕ ਵਗੈਰਾ ਪਾਈ ਹੁੰਦੀ ਹੈ ਨਾ, ਸੜਕ ਬਣਾਈ ਹੁੰਦੀ ਹੈ, ਜਦੋਂ ਉਹਦੇ 'ਤੇ ਕੋਈ ਵੀ ਬੱਸ ਜਾਂ ਕਾਰ ਇੱਕਦਮ ਬ੍ਰੇਕ ਲਗਾਉਂਦੀ ਹੈ ਨਾ, ਉਹਦੀ ਤਿੱਖੀ ਜਿਹੀ ਆਵਾਜ਼ ਆਉਂਦੀ ਹੈ। ਔਰ ਉਹਨੇ ਦੇਖਿਆ ਕਿ ਉਸ ਆਵਾਜ਼ ਨੇ, ਉਸ ਬੱਸ ਦੀ ਆਵਾਜ਼ ਨੇ ਜਿਸ ਤਰ੍ਹਾਂ ਪੋਇਟ ਨੂੰ ਜਗਾ ਦਿੱਤਾ ਹੁੰਦਾ ਹੈ, ਐਂਡ ਉਹਨੂੰ ਆਸ-ਪਾਸ ਬਿਲਕੁਲ ਰੈੱਡ ਕਲਰ ਹੀ ਸਾਰਾ ਕੁਝ ਦਿਖ ਰਿਹਾ ਸੀ। ਐਂਡ ਰੈੱਡ ਕਲਰ ਇਜ਼ ਅ ਸਾਈਨ ਆਫ ਅ ਡੇਂਜਰ, ਐਂਡ ਦਿਸ ਇਜ਼ ਦ ਇਮੇਜਰੀ ਪੋਇਟ ਹੈਜ਼ ਯੂਜ਼ਡ ਹੇਅਰ, ਕਿ ਉਹਨੇ ਰੈੱਡ ਕਲਰ ਦੀ ਸਾਰੀਆਂ ਇਮੇਜਿਸ ਯੂਜ਼ ਕਰਕੇ ਹੀ ਇਜ਼ ਟਰਾਈਂਗ ਟੂ ਟੈਲ ਅਸ that there is a danger now, there was a danger now, ਕਿ ਜਿਹੜੀ ਇਹ ਲੇਡੀ ਹੈ she is not going to be a good landlady, good landowner ਨਹੀਂ ਮੇਰੀ ਹੋ ਸਕਦੀ, and there is some kind of a danger. It was real. Shamed by ill-mannered, silence, surrender, push dumbfold to big simplification. Or then he is right ਕਿ ਇੱਕ ਤਰ੍ਹਾਂ ਦੇ ਨਾਲ ਜੋ ਆਵਾਜ਼ ਆਈ ਬਾਹਰ ਬੱਸ ਦੀ, ਅਤੇ ਉਹਦੇ ਨਾਲ ਉਹਨੂੰ ਲੱਗਾ ਕਿ ਕੋਈ ਸੁਪਨਾ ਨਹੀਂ ਸੀ, ਇਟ ਵਾਜ਼ ਰੀਅਲ। ਜੋ ਉਸ ਲੇਡੀ ਨੇ ਮੈਨੂੰ ਕੁਐਸਚਨ ਪੁੱਛਿਆ ਸੀ ਨਾ, ਕੁਐਸਚਨ ਕੀ ਪੁੱਛਿਆ ਸੀ, ਹਾਊ ਡਾਰਕ ਆਰ ਯੂ, ਲਾਈਟ ਔਰ ਵੈਰੀ ਡਾਰਕ, ਇਹ ਕੋਈ ਸੁਪਨਾ ਨਹੀਂ ਸੀ, ਇਹ ਕੋਈ ਮਨ ਦੀ ਉਹਦੀ ਵਹਿਮ ਜਾਂ ਕੋਈ ਇਮੈਜੀਨੇਸ਼ਨ ਨਹੀਂ ਸੀ, ਇਟ ਵਾਜ਼ ਰੀਅਲ। ਸ਼ੇਮਡ ਬਾਏ ਇਲ ਮੈਨਰਡ ਸਾਇਲੈਂਸ, ਹੁਣ ਪੋਇਟ ਨੂੰ ਆਪਣੇ ਆਪ 'ਤੇ ਸ਼ਰਮ ਆ ਰਹੀ ਸੀ ਕਿ ਲੇਡੀ ਨੇ ਮੈਨੂੰ ਇੰਨੇ ਟਾਈਮ ਦਾ ਕੁਐਸਚਨ ਪੁੱਛਿਆ ਹੋਇਆ ਆ। ਕੀ ਕੁਐਸਚਨ ਪੁੱਛਿਆ ਸੀ ਲੇਡੀ ਨੇ, ਹਾਊ ਡਾਰਕ ਆਰ ਯੂ, ਲਾਈਟ ਔਰ ਵੈਰੀ ਡਾਰਕ, ਇਹ ਕੁਐਸਚਨ ਉਹਨੇ ਪੁੱਛਿਆ ਸੀ। ਔਰ ਕਹਿੰਦੇ ਦੇਖੋ ਮੈਂ ਬਿਲਕੁਲ ਉਹਨੂੰ ਕੋਈ ਜਵਾਬ ਹੀ ਨਹੀਂ ਦਿੱਤਾ, ਐਂਡ ਮੈਂ ਕਾਫੀ ਟਾਈਮ ਤੋਂ ਚੁੱਪ ਬੈਠਾ ਹਾਂ, ਐਂਡ ਦੈਨ ਹੀ ਫੀਲ ਕਿ ਇਸ ਤਰ੍ਹਾਂ ਤਾਂ ਮੈਂ ਇਲ ਮੈਨਰਡ ਲੱਗ ਰਿਹਾ ਹੋਵਾਂਗਾ ਉਹਨੂੰ। ਸਰੈਂਡਰ, ਫਿਰ ਉਹਨੇ ਆਪਣੇ ਆਪ ਨੂੰ ਉਸ ਲੇਡੀ ਦੇ ਅੱਗੇ ਸਰੈਂਡਰ ਕਰ ਦਿੱਤਾ, ਮਤਲਬ ਕਿ ਉਸਨੇ ਲੇਡੀ ਨੂੰ ਆਨਸਰ ਕਰਨਾ ਸ਼ੁਰੂ ਕੀਤਾ। ਪੁਸ਼ਡ ਡਮਫਾਊਂਡਡ ਕੀ ਹੁੰਦਾ ਆ, ਵੈਨ ਯੂ ਕੈਨੋਟ ਅੰਡਰਸਟੈਂਡ ਕਿ ਹੋ ਕੀ ਰਿਹਾ ਆ। ਜਦੋਂ ਤੁਹਾਨੂੰ ਲੱਗਦਾ ਆ ਕਈ ਵਾਰ ਕੁਝ ਗੱਲ ਸਮਝ ਨਹੀਂ ਆਉਂਦੀ, ਤੁਸੀਂ ਕਹਿੰਦੇ ਨਾ ਸੌਰੀ ਆਈ ਡਿਡਨਟ ਹੇਅਰ, ਸੌਰੀ ਪਾਰਡਨ ਪਲੀਜ਼,
ਕਿ ਦੁਬਾਰਾ ਦੱਸੋਗੇ ਤੁਸੀਂ ਕੀ ਕਿਹਾ, ਮੈਨੂੰ ਸੁਣਿਆ ਨਹੀਂ ਧਿਆਨ ਨਾਲ, ਮੈਂ ਸਮਝ ਨਹੀਂ ਪਾਈ ਤੁਹਾਡਾ ਕੀ ਕੁਐਸਚਨ ਸੀ ਨਾ। ਇਸ ਤਰ੍ਹਾਂ ਕਈ ਵਾਰ ਹੁੰਦਾ ਹੈ ਨਾ। ਸਿਮਿਲਰਲੀ ਉਹ ਕਹਿੰਦੇ ਕਿ ਮੈਂ ਵੀ ਇਸੇ ਤਰ੍ਹਾਂ ਸਰੈਂਡਰ ਕਰ ਦਿੱਤਾ, ਪੁਸ਼ ਡਮਫਾਊਂਡਡ, ਆਪਣੇ ਆਪ ਨੂੰ ਦਿਖਾਇਆ, ਇਸ ਤਰ੍ਹਾਂ ਪੁਸ਼ ਕੀਤਾ, ਇਸ ਤਰ੍ਹਾਂ ਅੱਗੇ ਕੀਤਾ ਕਿ ਮੈਨੂੰ ਸਮਝ ਨਹੀਂ ਆਇਆ ਤੁਸੀਂ ਕਹਿਣਾ ਕੀ ਚਾਹ ਰਹੇ ਹੋ। ਟੂ ਬੈਗ ਸਿੰਪਲੀਫਿਕੇਸ਼ਨ, ਉਹਨੇ ਪੋਇਟ ਨੇ ਲੇਡੀ ਤੋਂ ਸਿੰਪਲੀਫਿਕੇਸ਼ਨ ਮੰਗੀ ਕਿ ਤੁਸੀਂ ਮਤਲਬ ਜੋ ਤੁਸੀਂ ਕੁਐਸਚਨ ਪੁੱਛਿਆ ਮੈਨੂੰ ਸਮਝ ਨਹੀਂ ਪਾਇਆ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਪਲੀਜ਼ ਸਿੰਪਲੀਫਾਈ ਕਰੋਗੇ ਆਪਣੇ ਕੁਐਸਚਨ ਨੂੰ। ਕੰਸੀਡਰੇਟ ਸ਼ੀ ਵਾਜ਼, ਕੰਸੀਡਰੇਟ ਮੀਨਸ ਵੈਰੀ ਕਾइंड, ਵੈਰੀ ਹੈਲਪਫੁਲ ਸ਼ੀ ਲੇਡੀ ਵਾਜ਼, ਵੇਅਰਿੰਗ ਦ ਇਨਫਸਾਈਸਿਸ। ਲੇਕਿਨ ਕਹਿੰਦੇ ਆਪਣੇ ਆਪ ਵੱਲੋਂ ਤਾਂ ਲੇਡੀ ਬੜੀ ਹੈਲਪਫੁਲ, ਮਤਲਬ ਉਹਨੂੰ ਸ਼ਰਮ ਨਹੀਂ ਆਈ ਲੇਡੀ ਨੂੰ ਕਿ ਕਿਉਂ ਮੈਨੂੰ ਦੁਬਾਰਾ ਕੁਐਸਚਨ ਪੁੱਛ ਰਿਹਾ ਹੈ, ਕਿ ਇੰਨੀ ਕੁ ਗੱਲ ਪੋਇਟ ਸਮਝ ਨਹੀਂ ਪਾਇਆ ਹੋਏਗਾ। ਉਹਨੇ ਜਾਣਬੁੱਝ ਕੇ ਉਹਨੂੰ ਦੁਬਾਰਾ ਪੁੱਛਿਆ ਸੀ ਕਿ ਸੌਰੀ ਮੈਨੂੰ ਸਮਝ ਨਹੀਂ ਆਇਆ ਤੁਸੀਂ ਕੀ ਕਿਹਾ। ਔਰ ਲੇਡੀ ਦੇਖੋ ਅੱਗਿਓਂ ਸੇਮ, ਉਹਨੇ ਜਾਣਬੁੱਝ ਕੇ ਇੱਥੇ ਵਰਡ ਯੂਜ਼ ਕੀਤਾ, ਕੰਸੀਡਰੇਟ ਸ਼ੀ ਵਾਜ਼, ਵੈਰੀ ਹੈਲਪਫੁਲ ਸ਼ੀ ਵਾਜ਼, ਵੇਅਰਿੰਗ ਦ ਇਨਫਸਿਸ। ਹੁਣ ਜੋ ਉਹਨੇ ਪਹਿਲਾਂ ਗੱਲ ਕਹੀ ਸੀ ਨਾ, ਪਹਿਲਾਂ ਉਹਨੇ ਕੀ ਗੱਲ ਕਹੀ ਸੀ, ਹਾਊ ਡਾਰਕ ਆਰ ਯੂ, ਲਾਈਟ ਔਰ ਵੈਰੀ ਡਾਰਕ। ਹੁਣ ਉਹਨੇ ਕਿਹਾ, ਹੁਣ ਉਹਨੇ ਜਿਹੜਾ ਇਨਫਸਾਈਜ਼ਿਸ, ਪਹਿਲਾਂ ਜਿਹੜੀ ਚੀਜ਼ 'ਤੇ ਜ਼ੋਰ ਦੇ ਰਹੀ ਸੀ, ਇਨਫਸਿਸ ਦੇ ਰਹੀ ਸੀ, ਉਹਨੂੰ ਵੇਰੀ ਕਰ ਦਿੱਤਾ, ਉਹਨੂੰ ਚੇਂਜ ਕਰ ਦਿੱਤਾ, ਥੋੜ੍ਹਾ ਜਿਹਾ ਬਦਲ ਦਿੱਤਾ। ਹੁਣ ਕੀ ਪੁੱਛਿਆ, ਆਰ ਯੂ ਡਾਰਕ ਔਰ ਵੈਰੀ ਲਾਈਟ। ਪਹਿਲਾਂ ਉਹਨੇ ਕੀ ਕਿਹਾ ਸੀ, ਆਰ ਯੂ ਲਾਈਟ ਔਰ ਵੈਰੀ ਡਾਰਕ। ਹੁਣ ਕੀ ਕਿਹਾ, ਆਰ ਯੂ ਡਾਰਕ ਔਰ ਵੈਰੀ ਲਾਈਟ। ਦੇਖੋ ਮਤਲਬ ਇਹ ਇਨਫਸਿਸ, ਇਹ ਚੇਂਜ ਉਸਨੇ ਕੀਤਾ ਲੇਡੀ ਨੇ। I'll show you again. Are you light? इस टाइम की कहता are you dark? Here she has used very dark. Here she has used very light. Question same, थोड़ा जा emphasis बदल देता lady ने। Then revelation came. Poet कहता मैं अपने आप ਨੂੰ ਫਿਰ ਉਹਨੂੰ ਉਹਦੇ ਅੱਗੇ ਰਿਵੀਲ ਕੀਤਾ। ਰਿਵੀਲ ਕਰਨਾ ਹੁੰਦਾ ਖੁਲਾਸਾ ਕਰਨਾ। ਤੇ ਕਹਿੰਦੇ ਮੈਂ ਉਸ ਮਤਲਬ ਹੁਣ ਪੋਇਟ ਜਿਹੜਾ ਆ ਉਸ ਲੇਡੀ ਦਾ ਇੱਕ ਤਰ੍ਹਾਂ ਦੇ ਨਾਲ ਮਜ਼ਾਕ ਉਡਾ ਰਿਹਾ ਆ। ਤੇ ਕਹਿੰਦੇ ਮੈਂ ਉਹਨੂੰ ਕਿਹਾ, ਯੂ ਮੀਨ ਲਾਈਕ ਪਲੇਨ ਔਰ ਮਿਲਕ ਚਾਕਲੇਟ। ਵੀ ਨੋ ਦੈਟ ਮਿਲਕ ਚਾਕਲੇਟ ਜਿਹੜੀ ਹੁੰਦੀ ਹੈ, ਮਿਲਕੀ ਬਾਰ ਜਿਸ ਤਰ੍ਹਾਂ ਚਾਕਲੇਟ ਹੈ, ਉਹ ਕਿਸ ਤਰ੍ਹਾਂ ਕਲਰ ਦੀ ਹੁੰਦੀ ਆ, ਇਟ ਇਜ਼ ਆਫ ਅ ਕਰੀਮ ਕਲਰ। ਠੀਕ ਹੈ, ਤੇ ਉਹਨੇ ਵੈਰੀ ਲਾਈਟ ਲਈ ਕੀ ਵਰਡ ਯੂਜ਼ ਕੀਤਾ, ਮਿਲਕ ਚਾਕਲੇਟ। ਡਾਰਕ ਦੇ ਲਈ ਕੀ ਯੂਜ਼ ਕੀਤਾ, ਪਲੇਨ ਚਾਕਲੇਟ। ਪਲੇਨ ਚਾਕਲੇਟ ਲਾਈਕ ਅ ਡਾਇਰੀ ਮਿਲਕ, ਉਹਦਾ ਕਲਰ ਕੀ ਹੁੰਦਾ, ਇਟਸ ਅ ਡਾਰਕ ਬਰਾਊਨ ਕਲਰ। ਸੋ ਉਹਨੇ ਇਸ ਲਈ ਕਹਿੰਦਾ ਅੱਛਾ ਮੈਮ ਤੁਸੀਂ ਇਸ ਤਰ੍ਹਾਂ ਪੁੱਛ ਰਹੇ ਹੋ ਮੈਨੂੰ ਕਿ ਮੇਰਾ ਕਲਰ ਪਲੇਨ ਚਾਕਲੇਟ ਦੀ ਤਰ੍ਹਾਂ ਹੈ ਜਾਂ ਮਿਲਕ ਚਾਕਲੇਟ ਦੀ ਤਰ੍ਹਾਂ ਆ। ਹਰ ਐਕਸੈਂਟ ਵਾਜ਼ ਕਲੀਨਿਕਲ, crushing in its light impersonality। ਲੇਕਿਨ ਕਹਿੰਦੇ ਜੋ ਉਹਦਾ ਐਕਸੈਂਟ ਸੀ, ਜੋ ਉਹਨੇ ਇੱਥੇ ਅਪਰੂਵ ਕੀਤਾ ਕਿ ਹਾਂ ਮੈਂ ਇਹੀ ਪੁੱਛ ਰਹੀ ਸੀ। ਦਿਸ ਸ਼ੋਜ਼ ਹਰ ਅਨਸਿੰਪੈਥੈਟਿਕ ਨੇਚਰ। ਕਲੀਨਿਕਲ ਮੀਨਸ she has no sympathy, she was a clinical psycho lady ਜਿਹੜੀ ਕਿ ਬਿਲਕੁਲ ਅਨਸਿੰਪੈਥੈਟਿਕ ਸੀ। ਤੇ ਉਹਨੇ ਆਪਣੇ ਆਪ ਨੂੰ ਐਕਸੈਂਟ ਕੀਤਾ ਕਿ ਯੈਸ ਆਈ ਵਾਜ਼ ਆਸਕਿੰਗ ਦ ਸੇਮ ਥਿੰਗ। crushing in its light impersonality, ਜਿਹੜੀ ਕਿ crushing in its light ਮਤਲਬ ਕਿ ਜਿਸ ਚੀਜ਼ ਨੇ ਸ਼ੋ ਕੀਤਾ ਕਿ she was a very rude lady who doesn't have good personality। rapidly wavelength adjusted, I choose West African sepia and as afterthought down in my passport। What the poet write next? Rapidly wavelength adjusted I choose। wavelength adjusted ਮਤਲਬ ਜਦੋਂ ਵੀ ਅਸੀਂ ਇੱਕ ਦੂਸਰੇ ਨਾਲ ਟੈਲੀਫੋਨ 'ਤੇ ਗੱਲ ਕਰਦੇ ਹਾਂ, ਇਟ ਇਜ਼ ਬਿਕੋਜ਼ ਆਫ ਦਾ ਵੇਵਲੈਂਥ, ਕਿਉਂਕਿ ਸਾਊਂਡ ਜਿਹੜੀ ਆ ਉਹ ਵੇਵਸ ਦੇ ਥਰੂ ਟਰੈਵਲ ਕਰਦੀ ਹੈ। ਸੋ ਕਹਿੰਦੇ ਕਿ ਬਹੁਤ ਜਲਦੀ ਜਿੱਦਾਂ ਹੀ ਉਹਨਾਂ ਨੇ ਕਿਹਾ ਕਿ ਹਾਂ ਮੇਰਾ ਇਹੀ ਮਤਲਬ ਸੀ, ਮੈਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਕਲਰ ਤੁਹਾਡਾ ਮਿਲਕ ਚਾਕਲੇਟ ਹੈ ਕਿ ਪਲੇਨ ਚਾਕਲੇਟ ਹੈ,
ਤਾਂ ਕਹਿੰਦੇ ਮੈਂ ਵੀ ਫਿਰ ਰੈਪਿਡਲੀ ਵੇਵਲੈਂਥ ਐਡਜਸਟਡ ਆਈ ਚੂਜ਼ ਮਤਲਬ ਕਿ ਕੁਇਕਲੀ ਆਈ ਆਂਸਰ ਹਰ ਹੇਅਰ ਦਿਸ ਮੀਨ ਕਿਉਂਕਿ ਸਾਊਂਡ ਟਰੈਵਲਸ ਥਰੂ ਦਾ wavelength ਉਹ ਹੁੰਦੀ ਹੈ ਉਹਦੇ ਥਰੂ ਟਰੈਵਲ ਕਰਦੀ ਹੈ ਸੋ ਇਨ ਦ ਫਾਰਮ ਆਫ waves ਸੋ ਦੈਟਸ ਵਾਈ ਹੀ ਸੈਡ ਆਈ ਚੂਜ਼ ਆਈ ਕੁਇਕਲੀ ਆਂਸਰਡ ਔਰ ਉਹਨੇ ਕੀ ਕਿਹਾ West African sepia and as afterthought down in my passport ਕਹਿੰਦੇ ਮੈਂ ਉਹਨੂੰ ਕੀ ਜਵਾਬ ਦਿੱਤਾ ਕਿ ਮੇਰਾ ਕਲਰ ਕਿਸ ਤਰ੍ਹਾਂ ਦਾ ਆ ਵੈਸਟ ਅਫਰੀਕਨ ਸੇਪੀਆ ਮੇਰਾ ਕਲਰ ਹੈ ਸੇਪੀਆ ਇਜ਼ ਦਾ ਰੈਡ ਬਰਾਊਨ ਕਲਰ ਜਿਹੜਾ ਡਾਰਕ ਰੈਡ ਬਰਾਊਨ ਕਲਰ ਹੁੰਦਾ ਨਾ ਉਹ ਉਸ ਕਲਰ ਨੂੰ ਕਹਿੰਦੇ ਸੇਪੀਆ ਐਂਡ ਆਫਟਰ ਥੋਟ ਕਹਿੰਦੇ ਥੋੜ੍ਹਾ ਜਿਹਾ ਸੋਚਣ ਤੋਂ ਬਾਅਦ ਮੈਂ ਇਹ ਵੀ ਦੱਸਿਆ ਕਿ ਇਹ ਜਿਹੜਾ ਮੇਰੇ ਪਾਸਪੋਰਟ ਦੇ ਉੱਤੇ ਲਿਖਿਆ ਹੋਇਆ ਹੈ ਇਸ ਲਈ ਮੈਂ ਤੁਹਾਨੂੰ ਦੱਸ ਪਾ ਰਿਹਾ ਹਾਂ ਕਿ ਮੇਰਾ ਕਲਰ ਵੈਸਟ ਅਫਰੀਕਨ ਸੇਪੀਆ ਜਿਹੜਾ ਕਲਰ ਹੁੰਦਾ ਹੈ ਉਹ ਵਾਲਾ ਹੈ ਸਾਇਲੈਂਸ ਫॉर spectroscopic flight of fancy till truthfulness changed her accent hard on the mouthpiece silence for the spectroscopic flight of fancy spectroscopic ਕੀ ਆ ਇੱਕ ਇਨਸਟਰੂਮੈਂਟ ਹੈ ਇਹ ਇੱਕ ਟੈਕਨੀਕ ਹੈ ਜਿਹੜੀ ਕਿ ਅਸੈਸ ਕਰਦੀ ਆ ਕਿ ਕਿਹੜੀ ਚੀਜ਼ ਕਿੰਨੀ ਮਾਤਰਾ ਦੇ ਵਿੱਚ ਹੈ ਫੋਰ ਐਗਜ਼ਾਮਪਲ ਅਗਰ ਅਸੀਂ ਸ਼ੂਗਰ ਨੂੰ ਸਪੋਜ਼ ਮਿਕਸ ਕਰ ਦਿੰਦੇ ਹਾਂ ਵਾਟਰ ਦੇ ਵਿੱਚ ਤਾਂ ਉਹਦੀ ਕਿੰਨੀ ਕੁ ਕੌਨਸਨਟ੍ਰੇਸ਼ਨ ਹੈ ਕਿੰਨੀ ਕੁ ਮਾਤਰਾ ਹੈ ਸ਼ੂਗਰ ਦੀ ਉਸ ਵਾਟਰ ਦੇ ਵਿੱਚ ਉਹਨੂੰ ਜਾਣਨ ਦੇ ਲਈ ਇੱਕ ਟੈਕਨੀਕ ਹੈ ਇੱਕ ਇਨਸਟਰੂਮੈਂਟ ਆ ਜਿਹਨੂੰ ਕੀ ਕਹਿੰਦੇ ਆ ਸਪੈਕਟਰੋਸਕੋਪਿਕ ਕਹਿੰਦੇ ਆ ਸਾਇਲੈਂਸ ਫॉर ਸਪੈਕਟਰੋਸਕੋਪਿਕ ਫਲਾਈਟ ਮਤਲਬ ਕੀ ਹੁੰਦਾ ਆ ਆਪਣੇ ਸੁਪਨਿਆਂ ਦੇ ਵਿੱਚ ਉੜ ਜਾਣਾ ਫਲਾਈਟ ਹੁੰਦਾ ਹੈ ਵੈਸੇ ਉੜ ਜਾਣਾ ਫੈਂਸੀ ਕੀ ਹੁੰਦਾ ਹੈ ਸੁਪਨਿਆਂ ਦੇ ਵਿੱਚ ਇਮੈਜੀਨੇਸ਼ਨ ਦੇ ਵਿੱਚ ਕਹਿੰਦੇ ਜਦੋਂ ਮੈਂ ਉਸ ਲੇਡੀ ਨੂੰ ਦੱਸਿਆ ਕਿ ਮੇਰਾ ਕਲਰ ਹੈ ਵੈਸਟ ਅਫਰੀਕਨ ਸੇਪੀਆ ਤਾਂ ਉਸ ਤੋਂ ਬਾਅਦ ਦੇयर ਵਾਸ ਸਾਇਲੈਂਸ ਕਹਿੰਦੇ ਹੋ ਸਕਦਾ ਆ ਕਿ ਉਹ ਲੇਡੀ ਆਪਣੇ ਸੁਪਨਿਆਂ ਦੇ ਵਿੱਚ ਚਲੀ ਗਈ ਹੋਵੇ ਮੇਰੇ ਕਲਰ ਦੀ ਗਹਿਰਾਈ ਨੂੰ ਸਮਝਣ ਦੇ ਲਈ ਸਪੈਕਟਰੋਸਕੋਪਿਕ ਫਲਾਈਟ ਆਫ ਫੈਂਸੀ ਮਤਲਬ ਉਹ ਆਪਣੇ ਸੁਪਨਿਆਂ ਦੇ ਵਿੱਚ ਚਲੇਗੀ ਮੇਰੇ ਕਲਰ ਦੀ ਗਹਿਰਾਈ ਨੂੰ ਸਮਝਣ ਦੇ ਲਈ ਦਿਸ ਇਜ਼ ਦ ਪੋਇਟ ਮੀਨਸ ਬਾਈ ਦਿਸ ਲਾਈਨ till truthfulness changed her accent hard on the mouthpiece ਕਹਿੰਦੇ ਕਿ ਹੁਣ ਜਦੋਂ ਉਹਨੂੰ ਮੈਂ ਸੱਚ ਬੋਲ ਕੇ ਦੱਸਿਆ ਨਾ truthfulness changed her accent hard on a mouthpiece what's that conceding don't know what's that is ਕਹਿੰਦੇ ਕਿ ਜਦੋਂ ਫਿਰ ਕਹਿੰਦੇ ਪਹਿਲਾਂ ਤਾਂ ਸਾਇਲੈਂਸ ਸੀ ਲੇਕਿਨ ਟ੍ਰਿਲ ਟਰੂਥਫੁਲਨੈਸ ਮਤਲਬ ਕਿ ਹੁਣ ਜੋ ਪੋਇਟ ਸੀ ਉਹਨੇ ਬਿਲਕੁਲ ਸੱਚ ਬੋਲਿਆ ਆਪਣਾ ਕਲਰ ਰੀਅਲ ਕਲਰ ਆਪਣਾ ਰਿਵੀਲ ਕਰ ਦਿੱਤਾ ਲੇਕਿਨ ਦਿਸ ਚੇਂਜਡ ਹਰ ਐਕਸੈਂਟ ਹੁਣ ਤਾਂ ਉਸ ਲੇਡੀ ਦਾ ਗੱਲ ਕਰਨ ਦਾ ਬਿਲਕੁਲ ਐਕਸੈਂਟ ਹੀ ਤਰੀਕਾ ਹੀ ਬਦਲ ਗਿਆ ਹਾਰਡ ਔਨ ਦਾ ਮਾਊਥ ਪੀਸ ਬਿਲਕੁਲ ਉਹ ਮੂੰਹ 'ਤੇ ਹੀ ਉਹਦਾ ਜੋ ਬਿਲਕੁਲ ਉਹਦਾ ਤਰੀਕਾ ਹੀ ਬਦਲ ਗਿਆ ਸੀ ਔਰ ਉਹਨੇ ਸਿੱਧਾ ਪੋਇਟ ਨੂੰ ਉਹਦੇ ਮੂੰਹ 'ਤੇ ਪੁੱਛਿਆ ਵਾਟਸ ਦੈਟ ਕੰਸੀਡਿੰਗ ਮੀਨਸ ਐਡਮਿਟਿੰਗ ਅਸੈਪਟ ਕਰਨਾ ਡੋਂਟ ਨੋ ਵਾਟਸ ਦੈਟ ਇਜ਼ ਕਹਿੰਦੇ ਕਿ ਮੈਂ ਉਹਨੂੰ ਕਿਹਾ ਕਿ ਲੇਡੀ ਨੇ ਪੋਇਟ ਨੂੰ ਕਿਹਾ ਕਿ ਵਾਟਸ ਦੈਟ ਬਰਾਊਨ ਵੈਸਟਰਨ ਅਫਰੀਕਨ ਸੇਪੀਆ ਇਹ ਕੀ ਹੁੰਦਾ ਆ ਇਹ ਕਿਸ ਤਰ੍ਹਾਂ ਦਾ ਕਲਰ ਹੁੰਦਾ ਆ ਡੋਂਟ ਨੋ ਵਾਟਸ ਦੈਟ ਇਜ਼ ਲੇਡੀ ਕਹਿ ਰਹੀ ਹੈ ਕਿ ਮੈਨੂੰ ਨਹੀਂ ਪਤਾ ਇਹ ਕੀ ਹੁੰਦਾ ਆ ਲਾਈਕ ਬ੍ਰੌਂਟ ਪੋਇਟ ਨੇ ਕੀ ਜਵਾਬ ਦਿੱਤਾ ਇਟ ਇਜ਼ ਲਾਈਕ ਅ ਬ੍ਰੌਂਟ ਕਲਰ ਇਜ਼ ਅ ਡਾਰਕ ਬਰਾਊਨ ਜਿਹੜਾ ਹੇਅਰ ਕਲਰ ਹੁੰਦਾ ਹੈ ਨਾ ਉਹ ਬ੍ਰੌਂਟ ਉਸ ਨੂੰ ਉਸ ਲੇਡੀ ਲਈ ਵੀ ਵਰਡ ਯੂਜ਼ ਕਰ ਦਿੰਦੇ ਆ ਜਿਹਦੇ ਹੇਅਰ ਦਾ ਕਲਰ ਹੋਵੇ ਡਾਰਕ ਬਰਾਊਨ ਕਲਰ ਤਾਂ ਉਹਨੂੰ ਉਸ ਲੇਡੀ ਦੇ ਬਿਕੋਜ਼ ਆਫ ਦਾ ਹੇਅਰ ਕਲਰ ਉਹਨੂੰ ਬ੍ਰੌਂਟ ਵਰਡ ਵੀ ਯੂਜ਼ ਕਰ ਦਿੰਦੇ ਆ ਦੈਟਸ ਡਾਰਕ ਇਜ਼ਨਟ ਇਟ ਜਦੋਂ ਪੋਇਟ ਨੇ ਕਿਹਾ ਕਿ ਮੇਰਾ ਕਲਰ ਇਸ ਤਰ੍ਹਾਂ ਦਾ ਹੈ ਇੱਕ ਲੇਡੀ ਦੇ ਬਰਾਊਨ ਕਲਰ ਦੇ ਜਿਹੜੇ ਹੇਅਰ ਹੁੰਦੇ ਆ ਨਾ ਰੈਡ ਬਰਾਊਨ ਜਿਹੜਾ ਹੇਅਰ ਕਲਰ ਹੁੰਦਾ ਹੈ ਉਸ ਤਰ੍ਹਾਂ ਦਾ ਮੇਰਾ ਹੇਅਰ ਕਲਰ ਹੈ ਉਸ ਤਰ੍ਹਾਂ ਦਾ ਮੇਰਾ ਕਲਰ ਹੈ ਦੈਨ ਉਸ ਤੋਂ ਬਾਅਦ ਵੀ ਜੋ ਲੇਡੀ ਹੈ ਫਿਰ ਉਹਨੇ ਕੀ ਜਵਾਬ ਦਿੱਤਾ ਦੈਟਸ ਡਾਰਕ ਇਜ਼ਨਟ ਇਟ ਕਹਿੰਦੀ ਉਹ ਤਾਂ ਬਹੁਤ ਡਾਰਕ ਕਲਰ ਹੁੰਦਾ ਹੈ ਨੋਟ ਆਲ ਟੂਗੈਦਰ ਫਿਰ ਪੋਇਟ ਨੇ ਜਵਾਬ ਦਿੱਤਾ ਨਹੀਂ ਪੂਰੀ ਤਰ੍ਹਾਂ ਮੈਂ ਡਾਰਕ ਬਰਾਊਨ ਕਲਰ ਦਾ ਨਹੀਂ ਹੈ
ਫੇਸ਼ੀਅਲੀ ਆਈ ਐਮ ਬ੍ਰੌਂਟ ਮੈਮ, ਫੇਸ਼ੀਅਲੀ ਫੇਸ ਮੇਰਾ ਪੂਰੀ ਤਰ੍ਹਾਂ ਉਹੀ ਹੈ, ਬਰਾਊਨ, ਡਾਰਕ ਬਰਾਊਨ ਕਲਰ, ਰੈਡ ਡਾਰਕ ਬਰਾਊਨ ਕਲਰ ਹੈ ਮੈਡਮ। ਬਟ ਮੈਡਮ ਯੂ ਸ਼ੁੱਡ ਸੀ ਰੈਸਟ ਆਫ ਮੀ, ਤੁਸੀਂ ਮੇਰੀ ਰੈਸਟ ਆਫ ਬੋਡੀ ਪਾਰਟਸ ਨੂੰ ਵੀ ਪਲੀਜ਼ ਜ਼ਰੂਰ ਦੇਖੋ। palm of my hand, soles of my feet are peroxide blonde। peroxide blonde ਕਿਹੜਾ ਕਲਰ ਹੁੰਦਾ? peroxide is actually a chemical ਜਿਹਦੇ ਨਾਲ ਤੁਸੀਂ ਆਪਣੇ ਹੇਅਰ ਜਿਹੜਾ ਕਲਰ ਹੈ ਉਹਨੂੰ ਲਾਈਟ ਬਰਾਊਨ, ਜਿਸ ਤਰ੍ਹਾਂ ਦਾ ਬ੍ਰਿਟਿਸ਼ ਜਾਂ ਇੰਗਲਿਸ਼ ਜਿਹੜੀਆਂ ਲੇਡੀਜ਼ ਹੁੰਦੀਆਂ ਹੈ ਨਾ, ਯੂਜੂਅਲੀ ਉਹਨਾਂ ਦਾ ਜਿਹੜਾ ਹੇਅਰ ਕਲਰ ਹੁੰਦਾ ਹੈ ਉਹ ਬਹੁਤ ਲਾਈਟ ਬਰਾਊਨ ਕਲਰ ਹੁੰਦਾ ਆ। ਪਰ ਕਹਿੰਦੇ ਕਿ ਮੈਂ ਫੇਸ ਤੋਂ ਕਿਸ ਤਰ੍ਹਾਂ ਦਾ ਮੇਰਾ ਕਲਰ ਹੈ, ਰੈਡ ਡਾਰਕ ਬਰਾਊਨ ਕਲਰ ਹੈ ਮੇਰਾ। ਲੇਕਿਨ ਜਿਹੜੇ ਤੁਸੀਂ ਮੇਰੇ ਪਾਮ ਆਫ ਮਾਈ ਹੈਂਡ ਦੇਖੋਗੇ, ਮੇਰੇ ਹੱਥਾਂ ਦੀਆਂ ਹਥੇਲੀਆਂ ਜੇ ਤੁਸੀਂ ਦੇਖੋਗੇ, ਜੇ ਤੁਸੀਂ ਮੇਰੇ ਫੀਟ ਦੇਖੋਗੇ, ਮੇਰੇ ਪੈਰਾਂ ਦੀਆਂ ਤਲੀਆਂ ਦੇਖੋਗੇ, ਸੋਲਸ ਆਫ ਮਾਈ ਫੀਟ ਮਤਲਬ ਪੈਰਾਂ ਦੀਆਂ ਤਲੀਆਂ ਦੇਖੋਗੇ, ਜੇ ਤੁਸੀਂ ਮੇਰੇ ਹੱਥਾਂ ਦੀਆਂ ਕਲਾਈਆਂ ਦੇਖੋਗੇ, ਅਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਚੱਲੇਗਾ ਕਿ ਇਹ ਜਿਹੜਾ ਮੇਰੇ ਹੱਥਾਂ ਅਤੇ ਪੈਰਾਂ ਦਾ ਜਿਹੜਾ ਕਲਰ ਹੈ ਉਹ ਕਿਸ ਤਰ੍ਹਾਂ ਦਾ ਹੈ, ਉਹ peroxide blonde ਕਲਰ ਹੈ, ਮਤਲਬ ਕਿ ਉਹ ਲਾਈਟ ਬਰਾਊਨ ਕਲਰ ਹੈ। ਵੀ ਆਲਸੋ ਹੈ ਬੱਚੇ, ਅਗਰ ਅਸੀਂ ਆਪਣੇ ਫੇਸ ਦਾ ਪਾਮ ਸਾਈਡ ਦੇਖਦੇ ਹਾਂ, ਹਥੇਲੀ ਦੇਖਦੇ ਹਾਂ, ਤਾਂ ਉਹ ਸਾਡੀ ਲਾਈਟ ਕਲਰ ਦੀ ਹੁੰਦੀ ਹੈ। ਅਗਰ ਅਸੀਂ ਉਹਨੂੰ ਆਪੋਜ਼ਿਟ ਕਰਕੇ ਦੇਖਦੇ ਹਾਂ, ਸਕਿਨ ਕਲਰ ਜੇ ਸਾਡਾ ਜਿਹੜਾ ਹੁੰਦਾ ਉਹ ਬਰਾਊਨ ਕਲਰ ਦਾ ਹੁੰਦਾ, ਉਹ ਥੋੜ੍ਹਾ ਡਾਰਕ ਕਲਰ ਹੁੰਦਾ ਹੈ। ਸਿਮਿਲਰਲੀ ਸਾਡੇ ਫੀਟ ਵੀ ਜਿਹੜੇ ਨੀਚੇ ਸੋਲ ਹੁੰਦੀ ਹੈ ਉਹ ਲਾਈਟ ਕਲਰ ਦੀ ਹੁੰਦੀ ਹੈ, ਉੱਪਰ ਜਿਹੜਾ ਕਲਰ ਹੁੰਦਾ ਹੈ ਦੈਟ ਇਜ਼ ਆਫ ਅ ਡਾਰਕ ਕਲਰ। ਉਹਨੇ ਉਸ ਜਾਣ ਬੁੱਝ ਕੇ ਲੇਡੀ ਨੂੰ ਉਹਦੇ ਦਿਮਾਗ ਦੇ ਵਿੱਚ ਜਿਹੜੀ ਇਹ ਪ੍ਰੀਜੁਡਾਈਸਿਸ ਬਣੇ ਹੋਏ ਆ, ਜੋ ਡਿਸਕ੍ਰਿਮੀਨੇਸ਼ਨ ਉਹ ਕਲਰ ਦੇ ਬੇਸ 'ਤੇ ਕਰ ਰਹੀ ਹੈ, ਉਹਦਾ ਮਜ਼ਾਕ ਉਡਾਉਣ ਦੇ ਲਈ ਪੋਇਟ ਉਹਨੂੰ ਜਾਣ ਬੁੱਝ ਕੇ ਕਹਿ ਰਿਹਾ ਫੇਸ ਮੇਰਾ ਇਸ ਕਲਰ ਦਾ ਹੈ, ਲੇਕਿਨ ਮੇਰੀ ਹਥੇਲੀ ਅਤੇ ਮੇਰੇ ਪੈਰਾਂ ਦੇ ਜੋ ਸੋਲ ਹੈ, ਠੀਕ ਹੈ, ਉਹ ਇਸ ਤਰ੍ਹਾਂ ਦੀਆਂ, ਉਹ ਇਸ ਕਲਰ ਦੀਆਂ ਹੈ। ਫ੍ਰਿਕਸ਼ਨ ਕਾਜ਼ਡ foolishly madam by sitting down has turned my bottom raven black। ਜਦੋਂ ਅਸੀਂ ਬੱਚੇ ਬੈਠਦੇ ਹਾਂ, we sit on a bed, we sit on a chair, ਠੀਕ ਹੈ, we sit on a table, we sit on a floor, ਉੱਥੇ ਬਾਰ-ਬਾਰ ਬੈਠਣ ਦੇ ਨਾਲ ਫ੍ਰਿਕਸ਼ਨ ਹੁੰਦੀ ਹੈ, ਫ੍ਰਿਕਸ਼ਨ ਕਾਜ਼ ਹੁੰਦੀ ਹੈ ਨਾ। ਤਾਂ ਉਹ ਕਹਿੰਦੇ ਉਹਦੇ ਨਾਲ ਜਿਹੜਾ ਮੇਰੀ ਬੈਕ ਹੈ, ਕਿਉਂਕਿ ਮੈਂ ਬਾਰ-ਬਾਰ ਉੱਠਦਾ ਬੈਠਦਾ ਰਹਿੰਦਾ ਹਾਂ, ਉਹਦੇ ਨਾਲ ਜੋ ਮੇਰੀ ਬੈਕ ਦਾ ਕਲਰ ਹੈ ਉਹ ਬਿਲਕੁਲ ਰੈਵਨ ਬਲੈਕ ਹੈ। ਰੈਵਨ ਬਲੈਕ ਕਿਹੜਾ ਕਲਰ ਹੁੰਦਾ ਨਾ, ਵੈਰੀ ਡਾਰਕ ਬਲੈਕ ਕਲਰ ਜਿਹੜਾ ਹੋਵੇ, ਦੈਟਸ one moment madam, sensing her speaker rearing on a thunderclap about my ears, madam I pleaded, wouldn't you rather see yourself। ਜਦੋਂ ਪੋਇਟ ਆਪਣਾ ਸਾਰਾ ਡਿਸਕ੍ਰਿਪਸ਼ਨ ਦੇ ਰਿਹਾ ਸੀ ਆਪਣੇ ਬਾਡੀ ਪਾਰਟਸ ਬਾਰੇ ਕਿ ਮੇਰਾ ਫੇਸ ਦਾ ਕਲਰ ਇਹ ਹੈ, ਮੇਰਾ ਸੋਲਸ ਦਾ ਕਲਰ ਇਹ ਆ, ਮੇਰੇ ਬੈਕ ਦਾ ਕਲਰ ਇਹ ਹੈ, ਮੇਰੇ ਪਾਮਸ ਦਾ ਕਲਰ ਇਹ ਹੈ, ਤਾਂ ਉਸ ਟਾਈਮ ਉਹਨੂੰ ਸੈਂਸ ਹੋਇਆ ਹਰ ਰਿਸੀਵਰ ਮਤਲਬ ਜੋ ਟੈਲੀਫੋਨ ਰਿਸੀਵਰ ਹੁੰਦਾ ਜਿਸ ਦੇ ਨਾਲ ਅਸੀਂ ਗੱਲ ਕਰਦੇ ਹਾਂ, ਰੇਅਰਿੰਗ on the thunder clap about my ears। ਪੋਇਟ ਨੂੰ ਲੱਗ ਰਿਹਾ ਸੀ ਉਹਦੇ ਕੰਨਾਂ ਦੇ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਗਈ ਸੀ ਕਿ ਹੁਣ ਉਹ ਇਹ ਜਿਹੜੀ ਲੈਂਡ ਲੇਡੀ ਹੈ ਉਹ ਬਹੁਤ ਜ਼ੋਰ ਦੇ ਨਾਲ ਜਿਹੜਾ ਆਪਣਾ ਫੋਨ ਹੈ ਉਹ ਹੁਣ ਰੱਖੇਗੀ, ਬਹੁਤ ਜ਼ੋਰ ਦੇ ਨਾਲ ਉਹਦਾ ਜਿਹੜਾ ਫੋਨ ਹੈ ਇੱਕਦਮ ਕੱਟ ਕਰੇਗੀ। ਤਾਂ ਇਸ ਲਈ ਉਹਨੇ ਉਹਨੂੰ ਕੀ ਕਿਹਾ, one moment madam, ਇੱਕ ਮਿੰਟ ਰੁਕੋ ਮੈਡਮ I pleaded means I requested, ਕਿ ਮੈਂ ਉਹਦੇ ਅੱਗੇ ਰਿਕੁਐਸਟ ਕੀਤੀ। wouldn't you rather see yourself, ਕਹਿੰਦੇ ਕਿ wouldn't you meet me personally, see yourself ਮਤਲਬ ਕਿ ਤੁਸੀਂ ਇੱਕ ਵਾਰ ਮੈਨੂੰ ਪਰਸਨਲੀ ਨਹੀਂ ਮਿਲਣਾ ਪਸੰਦ ਕਰੋਗੇ so that you could know ਕਿ ਮੇਰਾ ਕਲਰ ਐਕਚੁਅਲੀ ਕਿਸ ਤਰ੍ਹਾਂ ਦਾ ਆ। so that's all about this poem। actually this is a very beautiful poem written by Wolsoyinka, in which he depicts the racial discrimination faced by the African people in the hands of the white Americans। We know that in America there lived
African black people as well as the white people. But these white Americans used to discriminate with the African people on the basis of the color. ਐਂਡ ਉਹਨਾਂ ਨੇ ਦਿਮਾਗ ਦੇ ਵਿੱਚ ਇਹ ਪ੍ਰੀਜੁਡਾਈਸਿਸ ਬਣਾ ਲਿਆ ਸੀ ਕਿ these people are because of black color, these are not a good people. ਇਸ ਲਈ ਕੋਈ ਵੀ work opportunities, even in the last poem also we have seen, in which we have read about the why the caged birds sing. ਉਸ poem ਦੇ ਵਿੱਚ also we read that ਕਿ ਜਿਹੜੀਆਂ ਵੀ work opportunities ਹੁੰਦੀਆਂ ਸੀ, ਜੋ ਵੀ ਕੁਛ ਅਮਰੀਕਾ ਦੇ ਵਿੱਚ ਜੋ ਵੀ rules regulation work opportunities ਸਾਰਾ ਕੁਛ ਕਿਹਦੇ ਲਈ ਸੀ, ਵਾਈਟ ਅਮਰੀਕਨਸ ਦੇ ਲਈ ਸੀ, ਤੇ ਅਫਰੀਕਨਸ ਨੂੰ ਕੋਈ ਵੀ ਫਰੀडम ਨਹੀਂ ਸੀ। In this poem also we have read that ਕਿ ਇਹਨਾਂ ਲੋਕਾਂ ਦੇ ਨਾਲ ਕਿੰਨੀ ਜ਼ਿਆਦਾ ਉਹਨਾਂ ਲੋਕਾਂ ਵੱਲੋਂ ਨਫ਼ਰਤ ਕੀਤੀ ਜਾਂਦੀ ਸੀ ਕਿ ਇਹ ਲੋਕ ਆਪਣਾ ਘਰ ਵੀ ਕਿਰਾਏ 'ਤੇ ਦੇਣ ਲਈ ਉਹਨਾਂ ਨੂੰ ਤਿਆਰ ਨਹੀਂ ਆ, just because they have a black color, because they have a black complexion. So this poem depicts the racial discrimination, prejudices। ਲੋਕ ਕਿਸੇ ਇਨਸਾਨ ਨੂੰ ਬਿਨਾਂ ਮਿਲੇ ਹੀ ਉਸ ਲੇਡੀ ਨੇ ਜਸਟ ਬਿਕੋਜ਼ ਉਹਦਾ ਬਲੈਕ ਕਲਰ ਹੋਣ ਕਰਕੇ ਉਹਨੂੰ ਉਹਦੇ ਬਾਰੇ ਜਜਮੈਂਟ ਬਣਾ ਲਈ ਕਿ ਅੱਛਾ ਇਨਸਾਨ ਨਹੀਂ ਹੈ, ਇਹਨੂੰ ਮੈਂ ਆਪਣਾ ਘਰ ਕਿਰਾਏ 'ਤੇ ਨਹੀਂ ਦੇ ਸਕਦੀ। ਸੋ ਇਟ ਇਜ਼ ਜਸਟ ਦਾ ਪ੍ਰੀਜੁਡਾਈਸਿਸ, ਜਜਮੈਂਟ ਬਣੀ ਹੋਈ ਹੈ। ਸੋ ਇਸ ਪੋਇਮ ਦੇ ਥਰੂ ਸਾਨੂੰ ਪੋਇਟ ਨੇ ਡਿਪਿਕਟ ਕੀਤਾ ਹੈ ਦ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਫੇਸਡ ਬਾਈ ਦ Africans in the America by the white Americans there. I hope you have understood the poem. Thank you very much.